सरकार जी सिविल हस्पताल दे कम्मां वल ध्यान दो, नहीं तो हर बंदा तुहाडा नाम लैण तो भी डरूगा। लोग ये आखते ने तुहानू तां कामयाब कर दिता है, पर लोगों कामयाब कौन करूगा, लोगों कामयाब कौन करूगा। पी बी बत्ती नवा शहर देख रहे हो, मैं तुहाडा अपना परिवारक मैंबर दनेशवरी। दोस्तों अज इत्थे सिविल हस्पताल विखे पहुँचे सी, साडे परिवार दे मैंबर दुखी ने, साडा सारा ही परिवार आ, ये जिहड़े लोग इत्थे आए ने असीं उन्हां नूं अपने परिवारक मैंबर समझदे, और सानूं पता लग्गिया सी कि अज इत्थे परची नहीं चल रही, जिस करके लोग हताश आ। और परची यह किया जा रहा है, ये हवाला दिता जा रहा है कि सिस्टम डाउन है, तो सिस्टम डाउन पूरे पंजाब विच है, पर उन्हां लई कोई अल्टरनेटिव लभिया कि नहीं लभिया, ये जानने की कोशिश करते हैं। और इत्थे दवाई का की सिस्टम है, हालांकि महीना पहला भी असीं एक वीडियो पाई सी, जिस तो बाद सानू भी बड़ियां चिट्ठियां आईयां कि तुसीं अक्स खराब करदे आ, तुसीं खबर क्यों लाउंदे आ। हालांकि इस खबर लाउणा साडा फर्ज है और असीं सच्चाई दिखाते रहांगे, चिट्ठियां सानू रोक नहीं सकदियां। लेकिन सिविल हस्पताल च अज देखांगे कि आम पब्लिक नूं पूरी दवाई मिलन लग पई। सानू चिट्ठी भेजण दा फायदा तां आ जे लोगों नूं पूरी दवाइयां मुहैया करवाओ, लोगों नूं बाहर जाके ना पैसे खर्चने पैण। लोग इत्थे आउंदे आ सारा दिन आके खज्जल खुआर हुंदे आ, दिहाड़ी भन्न के इत्थे आउंदे आ, पर जे फिर भी उन्हां नूं पूरी मैडिसन ना मिले तां इस तों माड़ी गल की हो सकदी आ। एक बार चैक करांगे कि मैडिसन पूरी मिल रही है कि नहीं, कि अज भी यही हालात आ कि जे परची ते 6 मैडिसनस लिखियां, 2 देतियां, तिन्हां नूं टिक लाती कि बाहरों लै लो, फिर उहदे विच फायदा की, सुधार की होया। हालांकि चैक करांगे, परची सिस्टम नूं भी चैक करांगे, मेडिसिन सिस्टम नूं भी चैक करांगे, बुजुर्गां नाल भी गल करांगे, बीबियां नाल भी गल करांगे, नौजवानों नाल भी गल करांगे, ते इत्थों दे SM नाल भी गल करन दी कोशिश करांगे। मैडम सिस्टम नहीं चल रहा तां परची नहीं मिलेगी? एक्सक्यूज मी मैम, सिस्टम नहीं चल रहा तां परची नहीं मिलेगी? पर 2 बजे तुसीं कहिंदे आ कि बंद हो जाणी आ परची देणी, ਇਹਨਾਂ ਨੂੰ ਗਾਈਡ ਕਰੋ ਨਾ, ਇਹ ਕਿੱਦਾਂ ਐਮਰਜੈਂਸੀ ਚਲੇ ਜਾਣ। ਦੇਖੋ ਤਾਂ ਇਹ ਤੁਹਾਨੂੰ ਇੰਨੇ ਪੜ੍ਹੇ ਲਿਖੇ ਲੱਗਦੇ ਆ? ਆਪਣੇ ਸੀਨੀਅਰਸ ਨਾਲ ਗੱਲ ਕਰੋ ਨਾ ਮੈਮ, ਉਹ ਕਿਵੇਂ ਗੱਲ ਕਰਨਗੇ? ਫਿਰ ਇੱਥੇ ਬੈਠੇ ਕਿਉਂ, ਅਜੇ ਸਟਾਫ ਨਹੀਂ ਹੋ? ਫਿਰ ਆਪਣੇ ਸੀਨੀਅਰ ਨਾਲ ਗੱਲ ਕਰੋ ਨਾ, ਰੋਕ ਕਿਉਂ ਪਾ ਰਹੇ ਹੋ? ਸੀਨੀਅਰ ਨਾਲ ਗੱਲ ਕਰੋ, ਆਓ ਸਰ ਆਓ। सर ओ आप पहली गल तो तुहाडे मैडम बड़ा रूड बोलते, कहते मैं स्टूडेंट हूं, मैं इत्थे स्टाफ नहीं हां। किधर आइए, 2 नंबर नहीं गल, 1 नंबर दी करनी, मड़े सुनो, ओ पेशेंट है, मेडिसिन लैण आए आ, ठीक है, पर्ची लैनी उन्होंने, ओ कहिंदे तेल खर्च के आए आ, ते मैडम कहिंदे सिस्टम नहीं चलदा। ਏਦਾਂ ਸਮਝਾਓ ਨਾ, ਪਰਚੀਆਂ ਦਾ ਕੀ ਕਰਦੇ ਹੋ, ਅਲਟਰਨੇਟ ਤੁਹਾਡੇ ਕੀ ਆ? ਯਾਰ ਤੂੰ ਘੰਟੇ ਦੀ ਗੱਲ ਕਰਦਾ, ਮੈਂ ਤਾਂ ਮੇਰੀ ਗੱਲ ਦਾ ਜਵਾਬ ਦੇ ਕਿ ਸਵੇਰ ਤੋਂ ਮੰਨ ਲਓ ਸਿਸਟਮ ਸਵੇਰ ਤੋਂ ਨਹੀਂ ਚੱਲਦਾ, ਤਾਂ ਜਿਹੜੇ ਪੇਸ਼ੈਂਟ ਆ ਉਹਨਾਂ ਦੀ ਪਰਚੀ ਦਾ ਕੀ ਪ੍ਰਬੰਧ ਆ? ਸਾਰੀ ਐਮਰਜੈਂਸੀ ਜਨਤਾ ਹੀ ਆਉਂਦੀ ਆ, ਐਮਰਜੈਂਸੀ ਦੇ ਕੇਸ ਲੈ ਲੂਗੇ ਸਾਰਿਆਂ ਨੇ? ਤੁਸੀਂ ਆਪਣੇ ਸਟਾਫ ਹੀ ਭੇਜਿਆ ਪਰਚੀ ਕੱਟਣ? ਪਰਚੀ ਉੱਥੇ ਕੱਟਦੇ ਆ? ਉਹ ਫਿਰ ਨਹੀਂ ਦੇਖਦਾ ਕੌਣ ਉੱਥੇ? ਸਪੈਸ਼ਲਿਸਟ ਜਿਹੜਾ ਉੱਥੇ ਦਾ ਦੇਖ ਰਿਹਾ ਉਹ ਇੱਧਰ ਆਊਗੀ ਪਰਚੀ ਕਟਾ ਕੇ। ਅੱਛਾ ਫਿਰ ਇੱਥੇ ਆਉਗੇ, ਉੱਥੇ ਸਿਸਟਮ ਚੱਲਦਾ, ਉੱਥੇ ਹੱਥ ਨਾਲ ਕੱਟਦੇ ਪੈਸੇ? ਅੱਛਾ ਇੱਥੇ ਨਹੀਂ ਕੱਟ ਸਕਦੇ ਤੁਸੀਂ ਹੱਥ ਨਾਲ? ਨਹੀਂ ਚੱਲਦੇ, ਨਹੀਂ ਹੱਥ ਨਾਲ ਪਰਚੀ ਦਾ ਕੱਟ ਜਾ ਸਕਦੀ ਆ? ਲਾ ਲਓ ਪਰਚੀ, ਮੰਗਾ ਲਓ ਇੱਥੇ, ਪਰਚੀ ਨਹੀਂ ਕੱਟ ਸਕਦੀ ਭਾਜੀ? ਰਿਕਾਰਡ ਐਕਸਰੇ ਦਾ ਸਾਰਾ ਉੱਥੇ ਐਮਰਜੈਂਸੀ ਚ ਹੈ, ਸਾਡੇ ਕੋਲ ਸਿਰਫ ਕੰਪਿਊਟਰ ਹੈ, ਰਜਿਸਟਰ ਹੈ ਨਹੀਂ। ਬੜਾ ਹਾਲ ਆ ਤੁਹਾਡਾ ਮਾੜਾ ਯਾਰ, ਕੁਝ ਨਹੀਂ, ਚਲੋ। इस समय असी सिविल हॉस्पिटल के एमरजेंसी काउंटर के एमरजेंसी वाली साइड पर आए हुए हैं, परची दसिया जा रहा है कि एमरजेंसी वाली साइड पर कट हो रही है। जी माता जी, परची कट हो रही थी? कट्टन लगी कुड़ी कटाउंदी है। कितनी देर तो इधर परचियां कट रहे तुसी? 15-20 मिनट हो गए, घंटा हो गया बंद हो गए, इधर कट रहे हैं जी, ठीक है। तो 1 घंटा हो गया, दस रहे हैं कि परची सिस्टम बंद होए नू OPD सैक्शन से, हूँ एमरजेंसी सैक्शन के अंदर जी परची 1 घंटे तो कट्टी जा रही है, लेकिन लोग खज्जल खुआर हो रहे हैं। और की होया, तुसी बड़े निराश लग रहे हो, की होया? उधर हाँ जी, वो कहते कट नहीं, इधर एमरजेंसी कटा लो तुम। हाँ जी, हाँ जी,
ਡਾਕਟਰ ਕਿੰਨੇ ਵਜੇ ਤੱਕ ਬੈਠਣਗੇ ਕੁਝ ਪਤਾ ਹਾਂਜੀ ਬਸ 3 ਵਜੇ ਤੱਕ ਬੈਂਦੇ ਆ ਵੈਸੇ ਚਲੋ ਹਲੇ ਸਮਾਂ ਹੈਗਾ ਥੋੜਾ ਹਾਂਜੀ मेडिसिन तो हमें मिली कि नहीं मिली नहीं मिली है बारो मिलनी कहते बारो मिलनी है कितनी देर लाइन च खड़े रहे तुसी खड़े अद्धे घंटे ज्यादा हो गया तो गोडे च तकलीफ है हां जी गोडे च खड़ा भी नहीं हुंदा इत्थे की चेक कराना सी इत्थे मेरा मुंडा दा ऑपरेशन होया आ ओ परवाटा कल दा ऑपरेशन होया बाद अच्छा जी हां जी ता करके मैं भी अपने अखा चेक कराईया सी ठीक है हां जी हां जी ठीक ठीक नाम तुहाडा कुलदीप सिंह कित्थों आए तुसी खुश हो तुसी इस काम तो के सरकार दे अगे बेनती कर दियो जां सरकार नूं कोई ताना मार दियो बेनती तां करनी पैणी है जी दवाई टाइम मेरे टाइम से मिल जावे ठीक है तुहानू ये तो नहीं कहा कि दवाई बाहरों लेके सानू चेक भी करा के जाओ नहीं इदा नहीं पर्ची कटन वाले एंट्री पानी पा दो कहते पिछले ऑर्डर होगा तो अभी पावे हां फिर बाद फोन एस एम ओ मिल के आए जी फिर सारा काम चल रही फिर डेट पा भी अच्छा पे पाती पहला नहीं पाई पहला कुछ नहीं पाया जो एस एम ओ गए उस तो बाद पाई हां उस तो बाद पाई सवेरे कि किन्ने बजे वैसे आए थे जे दो डॉक्टर होने हरेक क्राइटेरिया हरेक कैटेगरी टाइम बचत हो सकता बचत हो चलो पिंड कोई गल नी इत हर पिंड पिंड तो आना दूरो दूरो आना है ठीक है ना फिर आदमी आके खजल होगा एक तो बिमार वा है ना इतने कोई तंदरुस्त आदमी तो नहीं आ रहा बिमार बंदे ना तो बिमार होने आ रहा एक मिनट बापू जी कितनी दवाइयां लिखी सी कितनी मिली छे लिखिया सी ते मिलिया कितनी तीन चार मिलिया छे चो चार मिल गई बापू जी भाग आले आ दो इन्हां बाहरों मिलनी आ तंग बिलकुल सही है जे तुसी अज आवाज रखोगे ताही कल किसी होर दा फायदा होगा सामे हाँ जी जी बापू जी कहते सामे एक जगह तो मिलनी है सामा के हूं दूजी जगह जाना पैना तो यह दर्द है ये पीड़ है और समझनी पैनी है प्रशासन नू सरकार नू और जेडे आम लोग है गुहार भी ला रहे है कि यह मोहल्ला क्लीनिक नहीं है ये सिविल हॉस्पिटल है डिस्ट्रिक्ट का सिविल हॉस्पिटल है लोग आते इतने हर एक चीज मुहैया होनी चाहिए मतलब तुम्हें कि दवाइया मिल गई अजू टिक की बहरों लैनी कि अंदरों मिल गई अच्छा बहरों मिलनी दस भी दें मदद कर देंगे ना तकलीफ ना हो बहर जाके ठीक है चलो इनकी मेहरबानी तो कर देना टिक कर देंगे कि बहरों आ लैनी सीनियर सिटीजन लाइन है जी लिखा तो है लाइन जी जी सीनियर सिटीजन लिखे पर उन्होंने कोई कदर नहीं पुछ गिछ नहीं कोई बापू जी कहते सीनियर सिटीजन लिखे हो पेज भी मुड़ के थले डिगन वाला ही है और बुजुर्ग कोई राहत नहीं है बाकी कितो मिल रही है बाहर तो मेडिकल स्टोर अंदरों किनिया मिली तीन टोटल किनिया सी टोटल छे तीन बारो ठीक है सर कॉफी वाले सर जेडे बैठे मैं बेनती करनी चाहना सर जे दो ही आप काउंटर चला दी क्योंकि दो लाइन आ एक मेल दी एक फीमेल दी दो चल जाने क्योंकि देखो डेढ़ डेढ़ दो दो घंटे तो कहते हो गए सानू खड़े नू मैं कह जी जे दो लाइना चला दो
ਮੈਡੀਸਨ ਤਾਂ ਇੱਕ ਟਾਈਮ ਤੇ ਇੱਕ ਜਗ੍ਹਾ ਮਿਲ ਰਹੀ ਨਾ ਜੀ। ਸਰ ਮੈਂ ਕਿਹਾ ਜੀ ਦੋਏ ਲਾਈਨਾਂ ਚੱਲ ਜਾਣ ਇੱਕ ਸਮੇਂ ਤੇ ਦੋਏ ਪਰਚੀਆਂ ਚੱਲ ਜਾਣ ਕਿਉਂਕਿ ਇੱਕ ਮੇਲ ਇੱਕ ਫੀਮੇਲ ਲਾਈਨ ਲੱਗੀ ਹੋਈ ਆ। ਇੱਕ ਪਰਚੀ ਰਿਸੀਵ ਕੀਤੀ ਜਾ ਰਹੀ ਹੈ, ਇੱਕ ਹੀ ਰਿਸੀਵ ਹੋਣੀ ਭਾਜੀ ਕਿਉਂਕਿ ਉਹਦਾ ਪਹਿਲਾਂ ਹਿਸਾਬ ਲਿਖਿਆ ਜਾਣਾ ਹੈ, ਉਸ ਤੋਂ ਬਾਅਦ ਦਿੱਤੀ ਜਾਣੀ ਇੱਕ ਬਜ਼ੁਰਗ ਦੀ ਪਰਚੀ ਲੈਣੀ ਹੈ ਸੀਨੀਅਰ ਸਿਟੀਜ਼ਨ। ਅੱਛਾ ਕ੍ਰਾਈਟੇਰੀਆ ਹੀ ਇਹੀ ਹੈ ਕ੍ਰਾਈਟੇਰੀਆ? ਪਰ ਬਾਪੂ ਜੀ ਇੱਥੇ ਖੜੇ ਕਹਿੰਦੇ ਮੈਂ ਸੀਨੀਅਰ ਸਿਟੀਜ਼ਨ, ਮੈਨੂੰ ਕੋਈ ਰਾਹਤ ਨਹੀਂ ਮਿਲੀ। ਨਹੀਂ ਨਹੀਂ ਸਾਡੇ ਕੋਲ ਆ ਕੇ ਇਧਰ ਆ ਸੀਨੀਅਰ ਸਿਟੀਜ਼ਨ ਦੀ ਖਿੜਕੀ ਹੈ। ਬਾਪੂ ਜੀ ਦੋ ਤੁਸੀਂ ਸੀਨੀਅਰ ਸਿਟੀਜ਼ਨ ਦੋ ਤਾਂ ਇਹਨਾਂ ਨੂੰ ਵੇਖੇ ਲੈਂਦੇ ਕਿ ਨਹੀਂ ਲੈਂਦੇ? ਸੀਨੀਅਰ ਸਿਟੀਜ਼ਨ ਦੀ ਵੱਖਰੀ ਖਾਸ ਖਿੜਕੀ ਹੈ, ਪ੍ਰੈਗਨੈਂਟ ਔਮਨ ਜਿਹੜੀ ਹੈਗੀ ਆ ਜਾਂ ਕੋਈ ਲੈਕਟੇਟਿੰਗ ਹੈ ਜਿਨ੍ਹਾਂ ਦਾ ਬੱਚਾ ਛੋਟਾ ਆ ਉਹਨਾਂ ਨੂੰ ਵੀ ਖਾਕ ਮਾਰ ਕੇ ਵੀ ਦਵਾਈ ਦੇਤੀ। ਆ ਬਾਪੂ ਜੀ ਖੜੇ ਇਹਨਾਂ ਨੂੰ ਵੀ ਹਾਕ ਮਾਰ ਲਓ, ਦਿੱਤੀ ਪਰਚੀ, ਗੁੱਸੇ ਨਾ ਹੋਵੋ, ਅਸੀਂ ਲੋਕਾਂ ਦੇ ਕੰਮ ਲੈ ਆਏ ਆ, ਕੋਈ ਪਰਸਨਲ ਕੰਮ ਲੈ ਨਹੀਂ ਆਏ, ਠੀਕ ਹੈ ਨਾ? ਆਪ ਤਾਂ ਤੁਸੀਂ ਏਸੀ ਦੇ ਅੰਦਰ ਤੇ ਅੰਦਰ ਬੈਠੇ ਹੋ ਤੇ ਬਾਹਰ ਗਰਮੀ ਚ ਖੜੇ ਆ, ਪੱਖਾ ਵੀ ਨਹੀਂ ਹੈਗਾ। ਜਿੰਨੇ ਸੀਨੀਅਰ ਸਿਟੀਜ਼ਨ ਆਓ ਜੀ ਇੱਧਰ, ਕਹਿੰਦੇ ਸੀਨੀਅਰ ਸਿਟੀਜ਼ਨ ਨੂੰ ਆਵਾਜ਼ ਮਾਰ ਕੇ ਸੱਦਦੇ ਆ। ਇੱਧਰ ਤਾਂ ਕੋਈ ਵੀ ਕਹਿ ਦੂਗਾ ਮੈਂ ਵੀ ਸੀਨੀਅਰ ਸਿਟੀਜ਼ਨ ਹੀ ਹਾਂ। ਨਹੀਂ ਭਾਜੀ ਪਤਾ ਲੱਗ ਜਾਂਦਾ ਸੀਨੀਅਰ ਕੌਣ ਹੈ, ਹੁਣ ਮੇਰੇ ਵਰਗਾ ਥੋੜੇ ਕਹਿ ਦੂਗਾ ਮੈਂ ਸੀਨੀਅਰ ਆ। ਲਾਈਨ ਬਾਹਰ ਲੱਗੀ ਹੋਈ ਹੈ, ਜੇ ਰੱਬ ਨਾ ਕਰੇ ਇੱਥੇ ਬਾਰਿਸ਼ ਆ ਗਈ ਤਾਂ ਇਹਨੇ ਚੋ ਜਾਣਾ, ਔਰ ਇਹ ਵੀ ਲੋਕਾਂ ਦੇ ਖਦਸ਼ੇ ਨੇ। ਹਾਲਾਂਕਿ ਅੰਦਰ ਏਸੀ ਲੱਗਾ ਹੋਇਆ ਔਰ ਏਸੀ ਦੀ ਜਿਹੜੀ ਪੜਾਸ ਆ ਤੇ ਬਾਹਰ ਇਹਨਾਂ ਨੂੰ ਚੱਲਣੀ ਪੈ ਰਹੀ ਹੈ, ਔਰ ਇੱਥੇ ਪੱਖਾ ਤੁਸੀਂ ਦੇਖ ਲਓ ਕਿੰਨੇ ਕਿੰਨੇ ਡਿਸਟੈਂਸ ਵਿੱਚ ਹੈ ਔਰ ਲਾਈਨ ਕਿਵੇਂ ਲੱਗੀ ਹੋਈ ਹੈ। ਪੱਖਾ ਇੱਕ ਪਿੱਛੇ ਚੱਲ ਰਿਹਾ, ਇੱਕ ਅੱਗੇ ਚੱਲ ਰਿਹਾ, ਔਰ ਲਾਈਨ ਵਿੱਚ ਦਰਜਨਾਂ ਲੋਕ ਖੜੇ ਨੇ। ਮੈਡੀਸਨ ਸਪਾਈ ਜੀ ਲਿਖੀਆਂ ਡਾਕਟਰ ਨੇ, ਕਿੰਨੀਆਂ ਲਿਖਿਆ ਸੀ? ਤਿੰਨੇ ਮਿਲ ਗਈਆਂ, ਚਲੋ ਕੋਈ ਤਾਂ ਭਾਗ ਵਾਲਾ ਆਇਆ। ਇਸ ਨੂੰ ਸਾਹਿਬ ਅਸੀਂ ਅੱਜ ਇੱਥੇ ਪੇਸ਼ੈਂਟਸ ਨੂੰ ਮਿਲੇ ਆ, ਪਰਚੀ ਨਹੀਂ ਕੱਟ ਹੋ ਰਹੀ, ਸਿਸਟਮ ਡਾਊਨ ਹੈ, ਉਹਦੇ ਤੇ ਕੀ ਕਹੋਗੇ? ਹਾਂਜੀ ਸਤਿ ਸ਼੍ਰੀ ਅਕਾਲ, ਪਹਿਲਾਂ ਤਾਂ ਮੇਰਾ ਸਾਰੇ ਦਰਸ਼ਕਾਂ ਨੂੰ ਦੇਖਣ ਵਾਲਿਆਂ ਨੂੰ ਮੈਂ ਕਹਾਂਗੀ ਕਿ ਅੱਜ ਥੋੜੀ ਦੇਰ ਹੋਈ ਹੈ, ਅੱਧਾ ਕੁ ਘੰਟਾ ਕਿ ਪੰਜਾਬ ਵਿੱਚ ਆਲ ਓਵਰ ਹੀ ਸਰਵਰੇ ਡਾਊਨ ਹੋ ਗਏ, ਸਾਰੇ ਹੋਸਪਿਟਲਸ ਵਿੱਚ ਹੀ ਇਸ ਤਰ੍ਹਾਂ ਹੀ ਲਾਈਨਾਂ ਲੱਗੀਆਂ ਹੋਣਗੀਆਂ ਕਿ ਵੀ ਪਰਚੀ ਨਹੀਂ ਬਣ ਰਹੀ। ਬਟ ਅਸੀਂ ਇਕਦਮ ਇਹਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਐਮਰਜੈਂਸੀ ਵਿੱਚ ਆਦੇਸ਼ ਦੇ ਦਿੱਤੇ ਕਿ ਉਧਰ ਇਹ ਪਰਚੀ ਜਿਹੜੀ ਹੈ ਆਫ ਦਾ ਰਿਕਾਰਡ ਜਿਹੜਾ ਰਜਿਸਟਰ ਤੇ ਪੋਰਟਲ ਤੇ ਨਹੀਂ ਰਜਿਸਟਰ ਤੇ ਕੱਟ ਲਈ ਜਾਂਦਾ। ਮੈਡਮ ਦੂਜੀ ਕਮੀ ਪੇਸ਼ੀ ਇਹ ਵੀ ਨਜ਼ਰ ਆ ਰਹੀ ਹੈ, ਇੱਥੇ ਅਸੀਂ ਹਸਪਤਾਲ ਚ ਵਿਜ਼ਿਟ ਕੀਤਾ ਤਾਂ ਦੇਖ ਰਹੇ ਜਿਹੜੀ ਆਮ ਪਬਲਿਕ ਹੈ ਪੇਸ਼ੈਂਟਸ ਨੇ ਉਹਨਾਂ ਨੂੰ ਸਾਰੀਆਂ ਮੈਡੀਸਨਸ ਨਹੀਂ ਮਿਲ ਰਹੀਆਂ। ਜੇ ਪਰਚੀ ਤੇ 6 ਮੈਡੀਸਨਸ ਲਿਖੀਆਂ ਤਾਂ 2 ਜਾਂ 3 ਮਿਲਦੀਆਂ, ਬਾਕੀ ਬਾਹਰੋਂ ਲੈਣ ਲਈ ਕਿਹਾ ਜਾਂਦਾ। ਜੇ ਬਾਹਰ ਮੈਡੀਸਨ ਮਿਲਦੀ ਤਾਂ ਅੰਦਰੋਂ ਕਿਉਂ ਨਹੀਂ ਮਿਲ ਸਕਦੀ? ਹਾਂਜੀ, ਜੋ ਵੀ ਵੇਅਰ ਹਾਊਸ ਵਿੱਚ ਜਦੋਂ ਦਵਾਈਆਂ ਆਨਲਾਈਨ ਸਾਨੂੰ ਪੋਰਟਲ ਤੇ ਦਿਖ ਜਾਂਦੀਆਂ ਉਦੋਂ ਹੀ ਅਸੀਂ ਇਹ ਦਵਾਈਆਂ ਮੰਗਵਾ ਲੈਂਦੇ ਹਾਂ ਵੇਅਰ ਹਾਊਸ ਚੋਂ। ਬਟ ਐਟ ਪ੍ਰੈਜੈਂਟ ਜੋ ਸਾਡੇ ਕੋਲ ਮੈਡੀਸਨ ਸਟੋਰ ਵਿੱਚ ਹੈ ਅਵੇਲੇਬਲ ਉਹੀ ਅਸੀਂ ਦੇ ਪਾਵਾਂਗੇ। ਮੈਡਮ ਮਹੀਨਾ ਪਹਿਲਾਂ ਵੀ ਅਸੀਂ ਵੀਡੀਓ ਕੀਤੀ ਸੀਗੀ, ਉਦੋਂ ਵੀ ਮੈਡੀਸਨ ਅਵੇਲੇਬਲ ਨਹੀਂ ਸੀ। ਇਹ ਤੁਸੀਂ ਸਰਕਾਰ ਨੂੰ ਜਾਂ ਸੀਨੀਅਰ ਅਥਾਰਟੀਜ਼ ਤੱਕ ਗੱਲ ਲਿਆਂਦੀ ਨਾ ਉਹਨਾਂ ਦੇ ਧਿਆਨ? ਬਿਲਕੁਲ, ਇਹ ਸਾਡੇ ਕੋਲ ਪਿੱਛੇ ਜੇ MD ਮੈਮ ਵੀ ਆਏ ਸੀ, ਅਸੀਂ ਉਹਨਾਂ ਨੂੰ ਸਾਰੀ ਦਵਾਈਆਂ ਦੀ ਲਿਸਟ ਬਣਾ ਕੇ ਦਿੱਤੀ ਹੈ ਔਰ ਜੋ ਜ਼ਿਆਦਾ ਯੂਜ਼ ਵਿੱਚ ਹੈ ਉਹ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਜਲਦੀ ਤੋਂ ਜਲਦੀ। ਕੀ ਪਰੇਸ਼ਾਨੀ ਹੈ? ਮਾਤਾ ਬਹੁਤ ਢਿੱਲੀ ਆ, ਅੱਜ 4 ਦਿਨ ਹੋ ਗਏ ਨੇ ਤੇ ਸਾਨੂੰ ਕਹਿੰਦੇ ਟੈਸਟ ਕਰਾਓ, 2 ਦਿਨ ਤੇ ਟੈਸਟ ਹੀ ਨਹੀਂ ਕੀਤੇ, ਕੱਲ ਨੂੰ ਆ ਜਾਓ ਕੱਲ ਨੂੰ ਸਵੇਰੇ। ਅਸੀਂ 6 ਵਜੇ ਆਉਂਦੇ ਆ, ਬੱਚੇ ਸਕੂਲ ਛੋਟੇ ਛੋਟੇ ਜਾਂਦੇ, ਕੱਲੀ ਮੈਂ ਲੈ ਕੇ ਮਾਤਾ ਨੂੰ ਕਿਸੇ ਨੂੰ ਨਾਲ ਲੈ ਕੇ ਆਉਂਦੀ। ਹੁਣ ਕਹਿੰਦੇ ਦਵਾਈ ਬਾਹਰੋਂ ਲਓ, ਸਾਡੇ ਕੋਲ ਹੈ ਨੀ ਆ 2 ਪੱਤੇ ਦਿੱਤੇ ਆ ਆਹ ਮੈਡੀਸਨ। ਕਿੱਥੋਂ ਆਉਂਦੇ ਤੁਸੀਂ? ਅਸੀਂ ਸ਼ਮਸ਼ਪੁਰ ਤੋਂ। ਸ਼ਮਸ਼ਪੁਰ ਤੋਂ ਆਉਂਦੇ? ਹਾਂਜੀ, ਰਾਹੋਂ ਤੋਂ ਪਰੇ 7 ਕਿਲੋਮੀਟਰ। ਤੇ ਕੋਈ ਸੁਣਵਾਈ ਨਹੀਂ ਆ? ਕੁਛ ਨੀ, ਇੱਥੇ ਇਹਦੇ ਨਾਲ ਤੇ ਭਰਾਵਾ ਰੱਬ ਜਾਨ ਕੱਢ ਲਵੇ, ਅਸੀਂ ਪਰੇਸ਼ਾਨ। ਆ ਸਾਰੀ ਮੈਡੀਸਨ ਕਹਿੰਦੇ ਬਾਹਰੋਂ ਲਓ ਤੁਸੀਂ, ਸਾਡੇ ਕੋਲ ਖਤਮ ਹੋਈ ਏ ਜਾਂ 8 ਦਿਨ ਬਾਅਦ ਆਏ। ਤੇ 8 ਦਿਨ ਤੱਕ ਜੇ ਮਾਤਾ ਨੂੰ ਕੁਛ ਹੋ ਜਾਵੇ ਫਿਰ? ਅੱਜ 5ਵਾਂ ਦਿਨ ਆ, ਸਾਨੂੰ ਮਾਤਾ ਨੂੰ ਇੱਥੇ ਲੈ ਕੇ ਘੁੰਮ ਚੱਲਦੇ ਆ। ਸਰਕਾਰੀ ਫ੍ਰੀ ਆ, ਮੁਫ਼ਤ ਆ, ਵੋਟਾਂ ਲੈਣਾ ਤੇ ਓਲੇ ਤੇ ਆ ਭੱਜੇ ਆਉਂਦੇ ਆ, ਸਾਨੂੰ ਕਾਮਯਾਬ ਕਰੋ। ਠੀਕ ਕਰੇ ਡਾਕਟਰ ਇੱਥੇ? ਹਾਂਜੀ ਠੀਕ ਕਰੇ, ਆਖ ਠੀਕ ਕਰੇ ਮੰਮੀ ਮੇਰੀ।
ਆ ਮੰਮੀ ਠੀਕ ਕਰ ਦੇ ਮੈਂ ਪੁੱਛਿਆ ਸਿਸਟਮ ਕਿੱਦਾਂ ਠੀਕ ਹੈ ਨਹੀਂ ਮਾਤਾ ਕਹਿੰਦੀ ਇਹਨੂੰ ਕਹਿ ਕੇ ਬੀਬੀ ਠੀਕ ਕਰ ਦੇ ਆ ਕਿੱਥੇ ਕਿ ਹੋ ਜਾਣ ਸਾਰੇ ਮਾਤਾ ਕਹਿੰਦੀ ਸਿਸਟਮ ਤੋਂ ਕੀ ਲੈਣਾ ਪਹਿਲਾਂ ਮੈਨੂੰ ਠੀਕ ਕਰੋ ਜੀ ਮਾਤਾ ਆ ਦੇਖੋ ਸਾਰੇ ਠੀਕ ਹੋ ਜਾਣ ਆ ਮਾਤਾ ਦੀ ਦੁਆਵਾਂ ਮਾਤਾ ਕਹਿੰਦੀ ਸਾਰੇ ਠੀਕ ਹੋ ਜਾਣ ਉਹਨੂੰ ਮਿਲਣ ਤੋਂ ਬਾਅਦ ਅਸੀਂ ਇੱਕ ਹੋਰ ਪਰਿਵਾਰ ਨੂੰ ਮਿਲੇ ਤੁਸੀਂ ਦੇਖਿਆ ਕਿ ਵੀਲ ਚੇਅਰ 'ਤੇ ਬਜ਼ੁਰਗ ਬੀਬੀ ਬੈਠੀ ਸੀ ਮਹਿਲਾ ਦਾ ਇਹ ਕਹਿਣਾ ਆ ਕਿ ਅਸੀਂ ਸਰਕਾਰ ਨੂੰ ਕਾਮਯਾਬ ਕਰਤਾ ਪਰ ਸਰਕਾਰਾਂ ਸਾਨੂੰ ਕਦ ਕਾਮਯਾਬ ਕਰਨਗੀਆਂ ਔਰ ਕਿੱਡੀ ਵੱਡੀ ਗੱਲ ਉਹਨਾਂ ਨੇ ਆਖੀ ਆ ਕਿ ਇੱਥੇ ਧੱਕੇ ਖਾਣ ਨਾਲੋਂ ਚੰਗਾ ਤਾਂ ਅਸੀਂ ਮਰੇ ਜਾਈਏ ਇਹੋ ਜਿਹੇ ਹਾਲਾਤ ਨਹੀਂ ਹੋਣੇ ਚਾਹੀਦੇ ਸਰਕਾਰ ਦੇ ਅੱਗੇ ਬੇਨਤੀ ਆ ਕਿ ਕਰੋੜਾਂ ਰੁਪਇਆ ਲਾ ਕੇ ਬਿਲਡਿੰਗ ਬਣਾਈ ਗਈ ਹੈ ਇੱਥੇ ਇਕੱਲੀ ਬਿਲਡਿੰਗ ਜਾਂ ਇਕੱਲੇ ਕਬੂਤਰਾਂ ਨਾਲ ਕੁਛ ਨਹੀਂ ਹੋਣਾ ਦਵਾਈ ਮਿਲਣੀ ਚਾਹੀਦੀ ਹੈ ਮਸ਼ੀਨਾਂ ਚੱਲਣੀਆਂ ਚਾਹੀਦੀਆਂ MO ਜਿਹੜੇ MO ਨੇ MO ਆਫੀਸਰਸ ਨੇ ਉਹਨਾਂ ਦੀ ਗਿਣਤੀ ਵਿੱਚ ਵਾਧਾ ਹੋਣਾ ਚਾਹੀਦਾ ਹੈ ਮੈਡੀਕਲ ਅਫਸਰਾਂ ਦੀ ਗਿਣਤੀ ਵਿੱਚ ਵਾਧਾ ਹੋਣਾ ਚਾਹੀਦਾ MD ਡਾਕਟਰਸ ਦੀ ਗਿਣਤੀ ਵਿੱਚ ਵਾਧਾ ਹੋਣਾ ਚਾਹੀਦਾ ਕਿਉਂਕਿ ਜੇ ਬਿਲਡਿੰਗ ਐਡੀ ਵੱਡੀ ਹੈ ਸਰਕਾਰ ਨੂੰ ਅਸੀਂ ਇੱਕ ਮਸ਼ਵਰਾ ਦੇਣਾ ਚਾਹੁੰਦੇ ਹਾਂ ਫ੍ਰੀ 'ਚ ਸਲਾਹ ਦੇਣਾ ਚਾਹੁੰਦੇ ਹਾਂ ਤੁਸੀਂ ਮੁਹੱਲਾ ਕਲੀਨਿਕਸ ਤਾਂ ਖੋਲ੍ਹਣਾ ਚਾਹੁੰਦੇ ਲੇਕਿਨ ਇਹ ਵੱਡਾ ਐਡਾ ਵੱਡਾ ਹਸਪਤਾਲ ਜਿਹੜਾ ਖੋਲ੍ਹਿਆ ਜੇ ਇੱਥੇ ਫੈਸਿਲਿਟੀਜ਼ ਅਵੇਲ ਕਰਾ ਦਿਓ ਜੇ ਇੱਥੇ ਲੋਕਾਂ ਨੂੰ ਸਾਰੀਆਂ ਫੈਸਿਲਿਟੀ ਮਿਲਣ ਤਾਂ ਵੀ ਲੋਕ ਤੁਹਾਨੂੰ ਦੁਆਵਾਂ ਦੇਣਗੇ ਤਾਂ ਵੀ ਤੁਹਾਨੂੰ ਕਾਮਯਾਬ ਕਰਨਗੇ ਇੱਕ ਵਾਰੀ ਕਾਮਯਾਬ ਤਾਂ ਕਰ ਚੁੱਕੇ 92 ਸੀਟਾਂ ਦੇ ਕੇ ਜੇ ਚਾਹੁੰਦੇ ਹਾਂ ਕਿ ਕਾਮਯਾਬੀ ਇਸੇ ਤਰੀਕੇ ਬਰਕਰਾਰ ਰਹੇ ਤਾਂ ਲੋਕਾਂ ਦਾ ਸਾਥ ਦਿਓ ਲੋਕਾਂ ਦੀਆਂ ਬਾਦੂਆਵਾਂ ਨਾ ਲਓ ਬਣੇ ਰਹਿਣਾ ਵੀ ਬੱਤੀ ਨਵਾਂ ਸ਼ਹਿਰ ਨਾਲ ਆਪਣੇ ਛੋਟੇ ਵੀ ਦਿਨੇਸ਼ਵਰੀ ਕੈਮਰਾ ਪਰਸਨ ਵਿਜੇ ਕੋਲ ਨੂੰ ਇਜਾਜ਼ਤ ਦਿਓ ਅਸੀਂ ਲੋਕਾਂ ਦੀ ਇਸੇ ਤਰੀਕੇ ਆਵਾਜ਼ ਚੱਕਦੇ ਰਹਾਂਗੇ